ਮੇਰੇ ਮੱਥੇ ਤੇ ਲਿਖ ਦੇ ਨਾਮ ਗੁਨਾਹ, ਮੇਰੇ ਮੱਥੇ ਤੇ ਲਿਖ ਦੇ ਮੇਰੇ ਮੱਥੇ ਤੇ ਲਿਖ ਦੇ ਨਾਮ ਗੁਨਾਹ, ਮੇਰੇ ਮੱਥੇ ਤੇ ਲਿਖ ਦੇ ਜਿਹੜਾ ਵੇਖੇ ਸਮਝ ਜਾਏ ਤੇਰੀ ਵੇ। ਵਾਹ, ਇਸ ਤਰ੍ਹਾਂ ਆਪਣੇ ਜੋ ਵਿਵਾਹਿਤ ਜੋ ਹੈ ਮਹਿਲਾਏ, ਵੋ ਚੂੜਾ ਪਹਿਨ ਲੇਤੀ ਹੈ, ਮਾਂਗ ਮੇ ਸਿੰਦੂਰ ਭਰ ਲੇਤੀ ਹੈ ਨਾ, ਮੰਗਲ ਸੂਤਰ ਪਹਿਨਤੀ ਹੈ, ਤੋ ਵੋ ਉਨਕਾ ਯੇ ਬਤਾਨਾ ਸਾ ਮਤਲਬ, ਵੋ ਯੇ ਇਸ ਲਈ ਬੜੇ ਹੋਏ ਹੈ, ਸੂਰ ਕੇ ਸਾਹਮਣੇ ਵਾਲੇ ਕੋ ਸਮਝ ਲੱਗ ਜਾਏ ਵੀ ਏਕ ਤੋ ਯੇ ਬਿਲਕੁਲ ਯੇ ਅਵੇਲੇਬਲ ਨਹੀਂ ਹੈ, ਯੇ ਵਾਲੇ ਵੀ ਲੜਕੀ ਇਸਕਾ ਹੋ ਚੁੱਕਾ ਹੈ ਸ਼ਾਦੀ ਅਭੀ, ਇਹ ਇਸਕੇ ਉੱਪਰ ਨਾ ਹੀ ਕੁਝ ਐਸੀ ਤਰ੍ਹਾਂ ਕੀ ਕੋਈ ਐਸੀ ਗਲਤ ਨਜ਼ਰ ਬੁਰੀ ਨਜ਼ਰ ਵੀ ਨਾ ਡਾਲੀ ਜਾਏ। ਤੋ ਯੇ ਪ੍ਰਭੂ ਸੇ ਕਹਿ ਰਹੇ, ਪ੍ਰਭੂ ਮੈਂ ਆਪਣਾ ਨਾਮ ਲਿਖਾ ਦੇ, ਮੇਰੇ ਮਾਥੇ ਪੇ ਆਪਣਾ ਨਾਮ ਲਿਖ ਦੇ, ਤਾਂ ਕਿ ਮੁਝੇ ਕੋਈ ਦੁਨੀਆ ਔਰ ਦੁਨੀਆ ਵਾਲੇ ਕੋਈ ਤੰਗ ਨਾ ਕਰੇ, ਮੈਂ ਤੋ ਆਪ ਹੀ ਕੀ ਹੂੰ ਬਸ। ਵਾਹ ਵਾਹ, ਸਾਡੇ ਵੀ ਮੱਥੇ ਤੇ ਮਹਾਰਾਜ ਨਾਮ ਲਿਖਦੇ ਆ, ਬਸ ਦੁਨੀਆ ਵਿਵਹਾਰ ਇੱਧਰ ਉੱਧਰ ਬਸ ਬਹੁਤ ਹੋ ਗਿਆ, ਬਹੁਤ ਹੋ ਗਿਆ ਮਹਾਰਾਜ, ਮੇਰੇ ਮੱਥੇ ਤੇ ਲਿਖਦੇ ਨਾਮ ਗੁਨਾਹ, ਮੇਰੇ ਮੱਥੇ ਤੇ ਲਿਖਦੇ ਨਾਮ ਗੁਨਾਹ। ਵੀ ਆਪਣੇ ਮਾਥੇ ਤੇ ਲਿਖਾ ਲੇ ਆਪਣੇ ਸਤਿਗੁਰੂ ਦਾ ਨਾਮ, ਭਗਵਾਨ ਕ੍ਰਿਸ਼ਨ ਦਾ, ਰਾਧੇ ਜੀ ਦਾ ਨਾਮ, ਕਿ ਸਾਹਮਣੇ ਵਾਲੇ ਕੋ ਪਤਾ ਹੋ ਕਿ ਮੈਨੇ ਇਸਕੇ ਸਾਥ ਕੋਈ ਦੁਨੀਆਦਾਰੀ ਕੀ ਜ਼ਿਆਦਾ ਬਾਤ ਨਹੀਂ ਕਰਨੀ ਹੈ। ਹਾਂ, ਹਾਦਸਾ ਕੋਈ ਸਭ ਠੀਕ ਠੀਕ ਤਬ ਪ੍ਰਭੂ ਕੀ ਬਾਤ ਕਰਨੀ ਹਨਾ। ਤੋ ਯੇ ਹੋਣਾ ਚਾਹੀਏ। ਔਰ ਮਾਥੇ ਪੇ ਕਿਆ ਹੈ, ਨਾਮ ਲਿਖਾ ਹੁਆ ਰਾਧਾ ਕ੍ਰਿਸ਼ਨ ਹਨਾ। ਤੋ ਹਮ ਉਸਸੇ ਯੇ ਅਗਰ ਲਿਖਾ ਹੋਗਾ ਨਾ ਕਿਸੀ ਕੇ ਨਾਮ, ਤੋ ਹਮ ਉਸਕੇ ਸਾਥ ਕੁਛ ਐਸਾ ਕੋਈ ਵੀ ਐਸੀ ਬੁਰੀ ਬਾਤ ਨਹੀਂ ਕਰ ਸਕਤੇ, ਨਾ ਉਸਕੋ ਕੋਈ ਉਲਟਾ ਸਿੱਧਾ ਅਪਸ਼ਬਦ ਬੋਲ ਸਕਤੇ ਹੈ, ਇਹ ਮੇਰਾ ਮਾਨਣਾ ਹੈ। ਅਬ ਕਈ ਵਾਰ ਵ੍ਰਿੰਦਾਵਨ ਮੇਂ ਜਾਤੇ ਹੈਂ, ਰਾਧੇ ਰਾਧੇ ਐਸਾ ਲਿਖਾ, ਰਾਧਾ ਕ੍ਰਿਸ਼ਨ ਹੈ ਨਾ, ਯਾ ਸ਼੍ਰੀ ਰਾਧੇ ਯਾ ਕੁਛ, ਤੋ ਆਪਕੋ ਮਨ ਮੇਂ ਅੱਛੀ ਫੀਲਿੰਗ ਆਤੀ ਹਨਾ, ਕਭੀ ਗਲਤ ਫੀਲਿੰਗ ਨਹੀਂ ਆਏਗੀ। ਜਿਤਨੀ ਮਰਜ਼ੀ ਕੋਈ ਸੁੰਦਰ ਚਿਹਰਾ ਹੋ, ਆਪਕਾ ਖਿਆਲ ਹੈ ਭਗਵਾਨ ਕਹਿੰਦੇ, ਕਿਤਨਾ ਪਿਆਰਾ ਭਗਵਾਨ ਕਾ ਭਗਤ ਹੈ, ਕਿਤਨੀ ਭਗਤ ਪਿਆਰੀ ਹੈ ਭਗਵਾਨ ਕੀ। ਤੋ ਯੇ ਆਣ ਜੇ ਫੀਲਿੰਗ ਦੁਨੀਆ ਕੋ ਪਤਾ ਲੱਗਣਾ ਚਾਹੀਏ, ਪ੍ਰਭੂ ਕਿ ਯਾਰ ਇਸ ਪੇ ਰਾਧਾ ਕ੍ਰਿਸ਼ਨ, ਇਸ ਮਾਥੇ ਪੇ ਤੋ ਸ਼ਰਧਾ ਰਾਮ ਲਿਖਾ ਹੁਆ ਹੈ, ਇਸ ਪੇ ਤੋ ਹਰ ਭਗਵਾਨ ਲਿਖਾ ਹੁਆ ਹੈ, ਇਸਮੇ ਕੋਈ ਦੁਨੀਆ ਕੀ ਜਗ੍ਹਾ ਨਹੀਂ ਹੈ, ਇਸਮੇ ਅਬ ਯੇ ਇਤਨਾ ਉਧਰ ਕੋਈ ਦੇਖ ਲਿਆ ਹੈ ਦੁਨੀਆ ਕੋ, ਅਬ ਜਗ੍ਹਾ ਨਹੀਂ ਹੈ ਪ੍ਰਭੂ, ਯੇ ਹਮਾਰੀ ਇੱਛਾ ਹੋਣੀ ਚਾਹੀਏ, ਯੇ ਭਾਵ ਹੋਣਾ ਚਾਹੀਏ, ਬਸ ਪ੍ਰਭੂ ਮੈਂ ਆਪਕੋ ਯਾਦ, ਜੋ ਵੀ ਜਿਹੜਾ ਮੈਂ ਹੈ ਸਹੀ ਪਿਆਰੇ ਮਿਲੋ, ਜਿਹਨੂੰ ਮਿਲਿਆ ਤੁਹਾਡਾ ਨਾਮ ਚੇਤਾ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ, ਪ੍ਰਭੂ ਆਪ ਐਸੇ ਬੰਦੋ ਕੋ ਮਿਲਾ ਹੈ ਜੋ ਮੇਰੇ ਕੋ ਰਾਧਾ ਜੀ ਕੀ ਬਾਤ ਕਰੇ, ਕ੍ਰਿਸ਼ਨ ਕੀ ਬਾਤ ਕਰੇ, ਸ਼ਰਧਾ ਰਾਮ ਕੀ ਬਾਤ ਕਰੇ, ਗੁਰੂ ਕੀ ਬਾਤ ਕਰੇ, ਇਸ ਤਰ੍ਹਾਂ ਦਾ ਬੜਾ। ਤੋ ਹਮ ਵੀ ਸਭ ਇਹ ਕਹਿ ਸਕਦੇ ਹੈ, ਮੇਰੇ ਮੱਥੇ ਤੇ ਲਿਖਦੇ ਨਾਮ ਗੁਨਾਹ, ਮੇਰੇ ਮੱਥੇ ਤੇ ਲਿਖਦੇ ਨਾਮ ਗੁਨਾਹ, ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਲੰਘ ਜਾਵੇ ਜ਼ਿੰਦਗੀ।
ਤੇਰੀ ਵੇ ਮੇਰੇ ਮੱਥੇ ਤੇ ਲਿਖ ਦੇ ਨਾਮ ਭੁਲਾਵਾ ਮੇਰੇ ਮੱਥੇ ਤੇ ਲਿਖ ਦੇ ਨਾਮ ਰਾਤ ਦਿਨ ਮੈਂ ਉੱਠ ਉੱਠ ਸ਼ਾਮਾਂ ਤੈਨੂੰ ਚਿੱਠੀਆਂ ਰਾਤ ਦਿਨ ਮੈਂ ਉੱਠ ਉੱਠ ਸ਼ਾਮਾਂ ਤੈਨੂੰ ਚਿੱਠੀਆਂ ਪਾਈਆਂ ਤੇ ਆ ਜਾ ਨਾ ਕਰ ਅੜੀਆਂ ਸਈਆਂ ਨਾ ਜਾਨ ਜੁਦਾਈਆਂ ਉਹਨ ਤੇ ਆ ਜਾ ਨਾ ਕਰ ਸ਼ਾਮਾਂ ਤੇ ਆ ਜਾ ਸਈਆਂ ਨਾ ਜਾਨ ਜੁਦਾਈਆਂ ਜਿੱਥੇ ਰਹਿਣੇ ਗਲੀ ਦੱਸ ਕਿਹੜੀ ਵੇ ਉਹ ਜਿੱਥੇ ਰਹਿਣੇ ਗਲੀ ਦੱਸ ਕਿਹੜੀ ਵੇ ਲੰਘ ਜਾਵੇ ਜ਼ਿੰਦਗੀ ਮੇਰੀ ਵੇ ਮੇਰੇ ਮੱਥੇ ਤੇ ਲਿਖ ਦੇ ਨਾਮ ਕਨਾ ਮੇਰੇ ਮੱਥੇ ਤੇ ਲਿਖ ਦੇ ਨਾਮ ਸ਼ਾਮਾਂ ਕਿਹੜਾ ਕੇ ਅੱਖੀਆਂ ਨੂੰ ਸਮਝਾਵੇ ਤੇਰੇ ਬਾਜੋ ਮੇਰੇ ਸ਼ਾਮਾਂ ਕੋਈ ਨਜ਼ਰ ਨਾ ਤੇਰੇ ਬਾਜੋ ਸੁੰਦਰ ਸ਼ਾਮਾ ਕੋਈ ਨਜ਼ਰ ਨਾ ਆਵੇ ਰੱਖੀ ਐਸੀ ਦਸ਼ਾ ਸਦਾ ਮੇਰੀ ਵੇ ਰੱਖੀ ਐਸੀ ਦਸ਼ਾ ਸਦਾ ਮੇਰੀ ਵੇ ਜਾਵੇ ਜ਼ਿੰਦਗੀ ਮੇਰੀ ਵੇ ਮੇਰੇ ਮੱਥੇ ਤੇ ਲਿਖ ਦੇ ਨਾਮ ਨਾਮ ਮੱਥੇ ਤੇ ਲਿਖ ਦੇ ਨਾਮ ਹੁਣ ਤੇ ਆ ਜਾਵੇ ਤੂੰ ਸ਼ਾਮਾਂ ਕਾਤੋ ਲੋੜ ਬਹਾਨੇ ਹੁਣ ਤੇ ਆ ਜਾਵੇ ਤੂੰ ਸ਼ਾਮਾਂ ਕਾਤੋ ਲੋੜ ਬਹਾਨੇ ਦੁਨੀਆਂ ਮੈਨੂੰ ਜੀਣ ਨਾ ਦੇਂਦੀ ਸਾਰੇ ਮਾਰਨ ਤਾਨੇ ਵੇ ਦੁਨੀਆਂ ਮੈਨੂੰ ਜੀਣ ਨਾ ਦੇਂਦੀ ਸਾਰੇ ਮਾਰਨ ਤਾਨੇ ਦੇ ਦੇ ਦਰਸ਼ ਤੇਰਲਾ ਦੇ ਦੇ ਦਰਸ਼ ਤੇ ਰੱਖ ਲਜ ਮੇਰੀ ਵੇ ਤੇ ਦੇ ਦਰਸ਼ ਤੇ ਰੱਖ ਲਜ ਮੇਰੀ ਵੇ ਲੰਘ ਜਾਵੇ ਜ਼ਿੰਦਗੀ ਮੇਰੀ ਵੇ ਮੇਰੇ ਮੱਥੇ ਤੇ ਲਿਖ ਦੇ ਨਾਮ ਨਾ ਮੇਰੇ ਮੱਥੇ ਤੇ ਲਿਖ ਦੇ ਨਾਮ ਨਾ ਮੇਰੇ ਮੱਥੇ ਤੇ ਲਿਖ ਦੇ ਨਾਮ
ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਲੱਗ ਜਾਵੇ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਮੇਰੇ ਮੱਥੇ ਤੇ ਲਿਖਦੇ ਨਾਮ ਆਪਣਾ। ਸੰਗਤ ਜੀ, ਜਿਸ ਵੇਲੇ ਮੈਂ ਪਹਿਲੀ ਵਾਰੀ ਸੁਣਿਆ ਸੀ ਕੁਛ ਸਾਲ ਪਹਿਲੇ, ਮਤਲਬ 10 ਸਾਲ ਪਹਿਲੇ ਜਦੋਂ ਮੈਂ ਸੁਣਿਆ ਭਜਨ ਸਾਗਰ ਹੈ ਮੁੰਡਾ ਜਿਹੜਾ ਹਾਰਮੋਨੀਅਮ ਵਜਾਉਂਦਾ ਹੈ, ਉਹ ਮੈਂ ਚਾਲਕ ਕਾਰ ਦਾ ਸੀ, 3 ਜਣੇ ਮੈਂ ਅੱਗੇ ਬੈਠਾ ਢੋਲਕ ਵਜਾ ਰਿਹਾ ਸੀ, ਉਹ ਪਿੱਛੇ ਬੈਠਾ ਹਾਰਮੋਨੀਅਮ, ਕਹਿੰਦਾ ਸਰ ਇੱਕ ਮੈਂ ਭਜਨ ਸੁਣਾਵਾਂ, ਮੈਂ ਸੁਣਾਵਾਂ। ਉਹਨੇ ਸੁਣਾਇਆ ਤਾਂ ਬਸ ਜਿਵੇਂ ਮੈਨੂੰ ਕੁਛ ਮਤਲਬ ਬੜਾ ਹੀ ਕੀਮਤੀ ਚੀਜ਼ ਤੋਂ ਮਿਲ ਗਈ, ਮੈਂ ਕਿਆ ਭਜਨ ਸੁਣਾਈ ਜਾ, ਇੰਨਾ ਸੁੰਦਰ ਉਹਦੀ ਆਵਾਜ਼ ਵੀ ਅੱਛੀ ਹੈ, ਉਹ ਬੜਾ ਹੀ ਸੁੰਦਰ ਉਹਨੇ ਗਾਇਆ ਮੇਰੇ ਮੱਥੇ ਤੇ ਲਿਖ ਦੇ ਨਾਮ। ਜਦੋਂ ਉਹਨੇ ਇਹ ਲਾਈਨ ਪੜ੍ਹੀ, ਰਾਤ ਦਿਨ ਮੈਂ ਉੱਠ ਉੱਠ ਸ਼ਾਮਾਂ ਤੈਨੂੰ ਚਿੱਠੀਆਂ ਪਾਈਆਂ, ਉਹਨ ਤੇ ਆ ਜਾ ਨਾ ਕਰ ਅੜੀਆਂ ਸਹੀਆਂ ਨਾ ਜਾ। ਮੈਨੂੰ ਮੇਰੇ ਮਾਤਾ ਜੀ ਦਾ ਖਿਆਲ ਆ ਗਿਆ ਸੰਗਤ ਜੀ, ਮੇਰੇ ਮਾਤਾ ਜੀ ਛੋਟੇ ਹੁੰਦੇ ਬਚਪਨ ਦੇ ਵਿੱਚ ਨਾ ਗੁਰੂ ਨਾਨਕ ਦੇਵ ਜੀ ਨੂੰ ਚਿੱਠੀ ਲਿਖਦੇ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਨਾਲ ਬੜਾ ਪਿਆਰ ਸੀ, ਗੁਰੂ ਨਾਨਕ ਦੇਵ ਜੀ ਨੂੰ ਚਿੱਠੀ ਲਿਖ ਕੇ ਤੇ ਆਪਦੇ ਉਹਦੇ ਮੰਦਿਰ ਦੇ ਵਿੱਚ ਉਹਦੇ ਪਿੱਛੇ ਰੱਖ ਦੇਣੀ, ਫੋਟੋ ਦੇ ਪਿੱਛੇ ਮਹਾਰਾਜ ਦੇ, ਗੁਰੂ ਨਾਨਕ ਦੇਵ ਜੀ ਦੇ ਫੋਟੋ ਪਿੱਛੇ। ਇਹ ਜਦੋਂ ਪਾਰਟੀਸ਼ਨ ਤੋਂ ਪਹਿਲੇ ਦੀ ਗੱਲ ਹੈ, ਇਹ ਬਿਫੋਰ ਪਾਰਟੀਸ਼ਨ, ਮਾਤਾ ਜੀ ਦਾ ਸਮਝ ਲਓ 31 ਦੇ ਵਿੱਚ, 32 ਦੇ ਵਿੱਚ ਉਹਨਾਂ ਦਾ ਜਨਮ ਹੋਇਆ, 15 ਸਾਲ ਦੇ ਸੀ ਜਦੋਂ ਤਾਂ ਇੱਧਰ ਵੀ ਆ ਗਏ ਸੀ, ਇਹ 15 ਸਾਲ ਤੋਂ ਪਹਿਲੇ ਦੀ ਗੱਲ ਹੈ, 10 ਸਾਲ ਦੇ ਹੋਣਗੇ, 12 ਸਾਲ ਦੇ ਹੋਣਗੇ, ਜਦੋਂ ਵੀ ਤੇ ਇਹ ਚਿੱਠੀ ਲਿਖਦੇ ਸੀ, ਮੈਨੂੰ ਉਹ ਗੱਲ ਖਿਆਲ ਆ ਗਈ, ਮੈਂ ਬੜਾ ਭਾਵੁਕ ਹੋ, ਮੈਨੂੰ ਇੰਨਾ ਹੀ ਆਨੰਦ ਆਇਆ ਭਜਨ ਸੁਣ ਕੇ, ਮੈਂ ਕਮਾਲ। ਉਹ ਫਿਰ ਇੱਧਰ ਜਦੋਂ ਆ ਗਏ ਨਾ ਕੈਂਪਾਂ ਦੇ ਵਿੱਚ, ਆਗਰਾ ਵਿੱਚ ਉਹਨਾਂ ਨੇ ਕੈਂਪਾਂ ਦੇ ਵਿੱਚ ਰਹੇ, ਇੱਥੇ ਜਦੋਂ ਆਪਾਂ ਉੱਥੋਂ ਦੀ ਹੋ ਗਏ, ਜਦੋਂ ਉਹਨੂੰ ਕੀ ਕਹਿੰਦੇ ਹੋ ਤੁਸੀਂ ਬਣ ਕੇ ਸ਼ਰਨਾਰਥੀ, ਸ਼ਰਨਾਰਥੀ ਬਣ ਕੇ ਤੁਸੀਂ ਆ ਗਏ, ਤੇ ਉਦੋਂ ਉਦੋਂ ਫਿਰ ਉਹਨਾਂ ਨੇ ਨਾ ਗੀਤਾ ਮਾਤਾ ਦੀਆਂ ਬੁੱਕਸ ਵੰਡੀਆਂ ਉੱਥੇ ਕੈਂਪਾਂ ਦੇ ਵਿੱਚ, ਸ਼੍ਰੀਮਦ ਭਗਵਤ ਗੀਤਾ ਫਿਰ ਮਾਤਾ ਜੀ ਨੇ ਪੜ੍ਹੀ, ਤੇ ਬਸ ਫਿਰ ਕ੍ਰਿਸ਼ਨ ਭਗਵਾਨ ਨਾਲ ਐਸਾ ਪ੍ਰੇਮ ਹੋਇਆ, ਐਸਾ ਪ੍ਰੇਮ ਹੋਇਆ ਕਿ ਜਿਹਦਾ ਕੋਈ ਹਿਸਾਬ ਨਹੀਂ। ਕ੍ਰਿਸ਼ਨ ਭਗਵਾਨ ਦੇ ਨਾਲ ਪਹਿਲੇ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਚਿੱਠੀਆਂ ਲਿਖਦੇ ਤੇ ਨਾਲ ਦੀ ਨਾਲ ਲਿਖ ਲਿਖ ਕੇ ਰੱਖ ਦਿੰਦੇ ਸੀਗੇ ਮਾਤਾ, ਜਿਵੇਂ ਸੰਘ ਆ ਰਹੀ ਇਸ ਤਰ੍ਹਾਂ ਦਾ ਮਤਲਬ। ਇਹ ਜਦੋਂ ਭਜਨ ਸੁਣਿਆ ਨਾ, ਇਹ ਲਾਈਨ ਸੁਣੀ ਸੀ, ਰਾਤ ਦਿਨ ਮੈਂ ਉੱਠ ਉੱਠ ਸ਼ਾਮਾਂ ਤੈਨੂੰ ਚਿੱਠੀਆਂ ਪਾਈਆਂ, ਉਹਨ ਤੇ ਆ ਜਾ ਨਾ ਕਰ ਅੜੀਆਂ ਸਹੀਆਂ ਨਾ ਜਾਣ ਜੁਦਾਈਆਂ ਵੇ, ਉਹਨ ਤੇ ਆ ਜਾ ਨਾ ਕਰ ਅੜੀਆਂ ਸਹੀਆਂ ਨਾ ਜਾਣ
ਜਿੱਥੇ ਰਹਿਣਾ ਗਲੀ ਦੱਸ ਕਿਹੜੀ ਵੇ, ਜਿੱਥੇ ਰਹਿਣਾ ਗਲੀ ਦੱਸ ਕਿਹੜੀ ਵੇ, ਲੰਘ ਜਾਵੇ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਨਾਮ ਨਾਮ, ਮੇਰੇ ਮੱਥੇ ਤੇ ਲਿਖ ਦੇ ਨਾਮ। ਔਰ ਫਿਰ ਜਦੋਂ ਕ੍ਰਿਸ਼ਨ ਭਗਵਾਨ ਦੇ ਨਾਲ ਉਹਨਾਂ ਦਾ ਪ੍ਰੇਮ ਹੋ ਗਿਆ, ਦਰਬਾਰ ਅਖੀਰ ਦਾ ਫਿਰ ਕ੍ਰਿਸ਼ਨ ਭਗਵਾਨ ਨਾਲ ਬੜਾ ਪ੍ਰੇਮ ਕਰ, ਇੱਕ ਬਾਪੂ ਸ਼ਰਧਾ ਰਾਮ ਇੱਕ ਕ੍ਰਿਸ਼ਨ ਭਗਵਾਨ, ਸ਼ਾਇਦ ਇਸੇ ਕਰਕੇ ਸਾਡਾ ਵੀ ਥੋੜਾ ਜਿਹਾ ਪ੍ਰੇਮ ਸ਼ਰਧਾ ਰਾਮ ਬਾਪੂ ਕ੍ਰਿਸ਼ਨ ਭਗਵਾਨ। ਤੇ ਹੁਣ ਰਾਧਿਕਾ ਦੇ ਨਾਲ 2015 ਜਨਵਰੀ 2015 ਜਿਸ ਵੇਲੇ ਰਾਧਾ ਜੀ ਨੇ ਮੇਰੀ ਪੁਕਾਰ ਸੁਣੀ ਔਰ ਕ੍ਰਿਸ਼ਨ ਭਗਵਾਨ ਦਾ ਮਨ ਨਹੀਂ ਸੀ ਤਾਂ ਵੀ ਉਹਨਾਂ ਨੂੰ ਖਿੱਚ ਕੇ ਲਿਆ ਹੈ ਧਰਤੀ ਤੇ ਮੇਰੇ ਤੇ ਕਿਰਪਾ ਕਰਨ ਵਾਸਤੇ। ਬਸ ਮੈਨੂੰ ਇਹ ਪੱਕਾ ਹੋ ਗਿਆ ਯਕੀਨ ਕੇ ਰਾਧੇ ਰਾਧੇ ਰਟੋ ਚਲੇ ਆਏਗੇ ਬਿਹਾਰੀ, ਆਏਗੇ ਬਿਹਾਰੀ ਚਲੇ ਆਏਗੇ ਬਿਹਾਰੀ, ਆਏਗੇ ਬਿਹਾਰੀ ਚਲੇ ਆਏਗੇ ਬਿਹਾਰੀ, ਰਾਧੇ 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 ਜਪੋ ਚਲੇ ਆਏਗੇ ਬਿਹਾਰੀ, ਰਾਧੇ ਰਾਧੇ ਜਪੋ ਚਲੇ ਆਏਗੇ ਬਿਹਾਰੀ। ਇਸ ਤਰ੍ਹਾਂ ਉਹਨਾਂ ਦਾ ਜੀਵਨ, ਇਸ ਤਰ੍ਹਾਂ ਦਾ ਬੜਾ ਹੀ ਸੁੰਦਰ ਜੀਵਨ ਮੇਰੇ ਮਾਤਾ ਜੀ। ਅਖੀਰ ਤੇ ਇਸ ਭਜਨ ਚ ਕਿਹਾ ਨਾ ਵੀ ਮੈਨੂੰ ਤਾਂ ਮਹਾਰਾਜ ਹੁਣ ਆ ਜਾ ਦੁਨੀਆਂ ਤਾਨੇ ਮਾਰਦੀ। ਔਰ ਇਸ ਪਾਸੇ ਤੁਸੀਂ ਜਦੋਂ ਲੱਗਦੇ ਹੋ ਨਾ ਲੋਕੀ ਤਾਨੇ ਮਾਰਦੇ ਤਾਂ ਵੀ ਇੰਨੇ ਚਿਰ ਦਾ ਲੱਗਿਆ ਤੇਰਾ ਉਹ ਕੰਮ ਤਾਂ ਆਇਆ ਨੀ, ਉਹ ਨੀ ਕੰਮ ਆਇਆ, ਆਹ ਨੀ ਗੱਲ ਬਣੀ, ਉਹ ਨੀ ਗੱਲ ਬਣੀ, ਕੋਈ ਰੱਬ ਦੇ ਦਰਸ਼ਨ ਨੀ ਹੋਏ, ਕੋਈ ਇਹ ਨੀ, ਕੋਈ ਬਈ ਤੈਨੂੰ ਬਾਪੂ ਸ਼ਰਧਾ ਰਾਮ ਤੇਰੇ ਰੋਜ਼ ਕੋਈ ਆਉਂਦਾ ਹੈ ਨਾ, ਤੇਰੀ ਸੰਗਤ ਵਧੀ, ਮਤਲਬ ਕਈ ਗੱਲਾਂ ਸੁਣਨੀਆਂ ਪੈਂਦੀਆਂ ਨੇ ਆਸੇ ਪਾਸੇ ਵੀ ਉਹ ਸੰਗਤ ਵੀ ਉਹ ਹੀ ਥੋੜੇ ਬਹੁਤ ਹੀ ਹੈ, ਉਹ ਹੈ ਸਾਰੀਆਂ ਭੈਣਾਂ ਤੇਰੀ ਇੱਕੀ ਭੈਣਾਂ ਨੇ ਮੈਨੂੰ ਰੱਖੜੀ ਬਣਾ ਦੋ, ਉਹ ਸਾਰੀਆਂ ਕਹਿੰਦੇ ਕਈ ਗੱਲਾਂ ਤੁਹਾਨੂੰ ਦੁਨੀਆਂ ਤੋਂ ਸੁਣਨੀਆਂ ਪੈਂਦੀਆਂ ਨੇ ਕਹਿੰਦੀ, ਲੇਕਿਨ ਉਹ ਤੇ ਕਹਿੰਦੇ ਹੁਣ ਦੇ ਸਕਦੇ ਆ ਮੈਨੂੰ
ਕਿਸੇ ਨੇ ਕਿਹਾ ਸੀ ਮੈਨੂੰ ਭਗਤ ਜੀ ਨੇ ਨਾ ਬੜਾ ਆਸ਼ੀਰਵਾਦ ਦਿੱਤਾ, ਭਗਤ ਕਸ਼ਮੀਰ ਲਾਲ ਜੀ ਮਹਾਰਾਜ ਨੇ ਸ਼ਾਇਦ 25-30 ਸਾਲ ਪਹਿਲੇ ਮੇਰੇ ਬੜਾ ਬੜਾ ਆਸ਼ੀਰਵਾਦ ਮਿਲਿਆ ਮੈਨੂੰ, ਮੈਂ ਥੋੜੀ ਸੰਗਤ ਦੀ ਸੇਵਾ ਕੀਤੀ ਸੀ ਰਾਹ ਦੇ ਬੱਸ ਦੇ ਵਿੱਚ, ਤੇ ਮੈਨੂੰ ਉਹਨਾਂ ਨੇ ਬੜਾ, ਮੈਨੂੰ ਪਿਤਾ ਜੀ ਨੇ ਉਹਨਾਂ ਨੇ ਦੱਸਿਆ ਵੀ ਭਗਤ ਜੀ ਇਹ ਦੇਖੋ ਸਾਰੇ ਰਸਤੇ ਤੇ ਇਹ ਬੈਠ ਕੇ ਨੀ ਆਇਆ, ਇਹ ਬੈਠ ਕੇ ਨੀ ਆਇਆ, ਕਾਰ ਦੇ ਵਿੱਚ ਨੀ ਬੈਠਿਆ, ਤੇ ਬੱਸ ਦੇ ਵਿੱਚ ਹੀ ਨਾਲ ਬੱਸ ਦੇ ਸੰਗਤ ਦੇ ਨਾਲ ਦੇ ਨਾਲ ਸੰਗਤ ਦਾ ਖਿਆਲ ਰੱਖਦਾ ਆਇਆ, ਥੋੜਾ ਰਾਹ ਜਿੱਥੇ ਰੁਕੇ ਖਿਆਲ ਕਰਦਾ ਸੀ ਸੰਗਤ ਦਾ। ਤੋ ਪਿਤਾ ਜੀ ਨੇ ਇਹ ਗੱਲ ਦੱਸੀ ਭਗਤ ਜੀ ਨੂੰ ਵੀ ਆਪਦੇ ਬੇਟੇ ਦੀ ਤਾਰੀਫ ਕਰਨ ਦਾ ਮਨ ਕਰਦਾ ਹਨਾ ਸਾਰਿਆਂ ਨੂੰ ਵੀ, ਭਗਤ ਜੀ ਇਹ ਦੇਖੋ ਆਹ ਭਾਵੇਂ ਜਿੰਨਾ ਮਰਜ਼ੀ ਕਰ ਲੈਣ ਆਪ ਦੀ ਨੀ ਗੱਲ ਦੱਸਦੇ, ਮਾਤਾ ਪਿਤਾ ਬੱਚੇ ਦਾ ਦੱਸਦੇ ਨੇ, ਮਾਤਾ ਦੇਖੋ ਮਹਾਰਾਜ ਜੀ ਇਹ ਦੇਖੋ ਇਹਨੇ। ਭਗਤ ਜੀ ਨੇ ਜੋ ਫਿਰ ਮੈਨੂੰ ਆਸ਼ੀਰਵਾਦ ਦਿੱਤਾ, ਜਾ ਬੁੱਧ ਤੇਰਾ ਭਰ ਜਾਏਗਾ ਤੇਰੇ ਭੰਡਾਰੇ ਜੇ ਬੋਲ ਹੈ, ਤੇ ਮੈਂ ਫਿਰ ਮੈਂ ਇੰਜੀਨੀਅਰਿੰਗ ਕਰ ਰਿਹਾ, ਇੰਜੀਨੀਅਰਿੰਗ ਤੋਂ ਬਾਅਦ ਕੋਈ ਮਤਲਬ ਕੋਈ ਇੰਨਾ ਮੈਂ ਆਪਦੇ ਵੱਲੋਂ ਕੋਈ ਇੰਨਾ ਆਉਣਾ ਹੀ ਮਤਲਬ ਫਾਈਨੈਂਸ਼ਲੀ, ਲੋਕਾਂ ਤੋਂ ਇਹ ਹੁੰਦਾ ਨਾ ਵੀ ਫਾਈਨੈਂਸ਼ਲੀ, ਇਹ ਨੀ ਪਤਾ ਇਹ ਫਾਈਨੈਂਸ਼ਲੀ ਇਹ ਦੁਨੀਆਦਾਰੀ ਦਾ ਪੈਮਾਨਾ ਹੈਗਾ, ਇਹ ਜਦੋਂ ਤੁਸੀਂ ਰੱਬ ਦੇ ਨਾਲ ਤੁਸੀਂ ਜੁੜ ਗਏ, ਮੁਹੱਬਤ ਹੋ ਗਈ ਤੇ ਸਮਝ ਲਓ ਵੈਸੇ ਭਰ ਗਏ। ਤਾਂ ਫਿਰ ਮਰ ਪ੍ਰਭੂ ਨੇ ਕਿਰਪਾ ਕਰਦੀ ਅੰਦਰ ਆ ਗਏ, ਹਰ ਤਰ੍ਹਾਂ ਦੇ ਭਰੇ ਭੰਡਾਰੇ ਭਰ ਦਿੱਤੇ ਮਹਾਰਾਜ ਨੇ। ਮੈਂ ਇਹ ਕਹਿੰਦਾ ਹੁੰਦਾ ਸੀ ਉਦੋਂ, ਮੈਂ ਕਿਹਾ ਜੇ ਹਲੇ ਦੇ ਨਹੀਂ ਭੰਡਾਰੇ ਭਰੇ ਨਾ ਮੰਨ ਲੈ, ਤੇ ਜੇ ਤੈਨੂੰ ਸਮਝ ਲੱਗਦੀ ਵੀ ਨਹੀਂ ਭੰਡਾਰ ਭਰੇ ਤਾਂ ਉਹਨਾਂ ਦੀ ਗੱਲ ਤਾਂ ਮਤਲਬ ਅਟਲ ਹੈ, ਪੱਥਰ ਤੇ ਲਕੀਰ ਹੈ। ਜੇ ਭਗਤ ਜੀ ਨੇ ਕਹਿ ਤਾ ਜਾਂ ਕਿਸੇ ਵੀ ਸੰਤਾਂ ਨੇ ਜੇ ਆਸ਼ੀਰਵਾਦ ਦੇ ਦਿੱਤਾ ਨਾ, ਉਹਦੇ ਚ ਦੇਰ ਜੇ ਹੁੰਦੀ ਵੀ ਹੈ ਨਾ, ਵੈਸੇ ਤਾਂ ਦੇਰ ਹੁੰਦੀ ਨੀ, ਜੇ ਦੇਰ ਹੁੰਦੀ ਵੀ ਤਾਂ ਕਾਰਨ ਹੁੰਦਾ। ਔਰ ਮੇਰਾ ਤੇ ਹੈ ਭਾਈ ਸਾਹਿਬ, ਮੈਂ ਕਿਹਾ ਜੇ ਮੈਨੂੰ ਤਾਂ ਇਸ ਜਨਮ ਵਿੱਚ ਨਾ ਵੀ ਗੱਲ ਬਣੇ, ਮੰਨ ਲਓ ਫਾਈਨੈਂਸ਼ਲੀ ਮੇਰੀ ਨਾ ਗੱਲ ਬਣੇ ਕੋਈ, ਤੇ ਆਈ ਐਮ ਸਟਿਲ ਵੈਰੀ ਹੈਪੀ। ਪੁੱਛ ਕਿਉਂ? ਕਹਿੰਦੇ ਕੀ ਮਤਲਬ ਹੋਇਆ ਵੀ ਇੰਨਾ ਉਹਨਾਂ ਦਾ ਜੇ ਪੂਰਾ ਹੀ ਨਾ ਹੋਏਗਾ ਫਿਰ ਕੀ ਹੋਇਆ ਸੰਤਾਂ ਦੀ ਗੱਲ? ਮੈਂ ਕਿਹਾ ਸੰਤਾਂ ਦੀ ਗੱਲ ਪੂਰੀ ਨਾ ਆਉਂਦਾ, ਇੰਨਾ ਵੱਡਾ ਮੈਨੂੰ ਆਸ਼ੀਰਵਾਦ ਹੈ ਕਿ ਮੈਂ ਅਗਲੇ ਜਨਮ ਇਨਸਾਨ ਬਣਾ, ਵੀ ਇਹ ਅਗਲੇ ਜਨਮ ਮੇਰਾ ਉਹਨਾਂ ਦਾ ਜਿਹੜਾ ਪੂਰਾ ਹੋਏਗਾ। ਜੇ ਇਸ ਜਨਮ ਨਾ ਹੋਇਆ ਮੰਨ ਲਾ ਉਹਨਾਂ ਨੇ ਮੇਰਾ ਵਰ ਦਿੱਤਾ ਹੋਇਆ ਪੂਰਾ, ਤੇ ਅਗਲੇ ਜਨਮ ਮੈਨੂੰ ਇਨਸਾਨ ਬਣਾਉਣਗੇ ਤਾਂ ਹੀ ਮੈਨੂੰ ਭਰਨਗੇ, ਮੇਰਾ ਹਰ ਤਰ੍ਹਾਂ ਨਾਲ ਮੈਨੂੰ ਭਰਨਗੇ ਨਾ, ਔਰ ਇਹ ਮੈਨੂੰ ਅੱਛਾ ਲਏਗਾ। ਮੈਨੂੰ ਇੰਨਾ ਵਿਸ਼ਵਾਸ ਹੈ ਵੀ ਇਸ ਜਨਮ ਵਿੱਚ ਮੇਰੀ ਨਾ ਵੀ ਗੱਲ ਪੂਰੀ ਹੋਏ ਤੇ ਅਗਲੇ ਜਨਮ ਮੈਂ ਇਨਸਾਨ ਬਣ ਕੇ ਫਿਰ ਮੈਨੂੰ ਭਰ ਦੇਣਗੇ, ਫਿਰ ਇਸੇ ਓਮ ਦਰਬਾਰ ਨਾਲ ਜੋੜਨਗੇ। ਇਸ ਤਰ੍ਹਾਂ ਦਾ ਅਟਲ ਵਿਸ਼ਵਾਸ ਰੱਖਣਾ ਅਸੀਂ ਪਿਤਾ ਜੀ ਤੋਂ ਸਿੱਖਿਆ, ਅਟਲ ਵਿਸ਼ਵਾਸ ਪਿਤਾ ਸ਼੍ਰੀ ਤੋਂ, ਪਿਤਾ ਜੀ ਦਾ ਅਟਲ ਵਿਸ਼ਵਾਸ, ਜੋ ਮਰਜ਼ੀ ਹਰ ਗੱਲ ਨੂੰ ਪਾਜ਼ਟਿਵ ਲੈਣਾ, ਹਰ ਗੱਲ ਨੂੰ ਪਾਜ਼ਟਿਵ। ਉਸੇ ਤਰ੍ਹਾਂ ਅੱਗੋ ਕਿਰਪਾ ਮਹਾਰਾਜ ਤੇਰੀ ਕਿਰਪਾ, ਬੱਚੇ ਇੰਨਾ ਪਾਜ਼ਟਿਵ ਨੇ, ਇੰਨੀ ਪਾਜ਼ਟਿਵ ਥਿੰਕਿੰਗ ਹੈ ਜਿਹਦਾ ਕੋਈ ਹਿਸਾਬ ਨਹੀਂ, ਹਰ ਗੱਲ ਦੇ ਉੱਤੇ ਉਹਨੇ ਪਾਜ਼ਿਟਿਵਿਟੀ ਵਾਲੇ ਪਾਸੇ ਲੈ ਕੇ ਜਾਣਾ ਕਿ ਨਹੀਂ ਠੀਕ। ਤੇ ਇਹ ਤੁਹਾਡੇ ਆਪਾਂ ਇਹ ਗੁਰਮੁਖਾਂ ਦਾ ਧਰਮ ਬਣਦਾ ਵੀ ਆਪਦੇ ਬੱਚਿਆਂ ਨੂੰ ਆਪਾਂ ਇਸ ਤਰ੍ਹਾਂ ਨਾਲ ਉਹਨਾਂ ਦੀ ਪਾਲਣ ਪੋਸ਼ਣ ਕਰੀਏ ਵੀ ਉਹਨਾਂ ਨੂੰ ਪਤਾ ਰਹੇ ਜੋ ਮਹਾਰਾਜ ਕਰ ਰਿਹਾ ਉਹਨਾਂ ਨੂੰ ਪਤਾ, ਜੋ ਮਹਾਰਾਜ ਕਰ ਰਿਹਾ। ਉਹ ਭਗਤਾਂ ਦੀ ਗੱਲ ਸੱਚੀ ਹੋਣੀ ਸੀ, ਮਤਲਬ ਕਿ ਮਤਲਬ ਹਰ ਤਰ੍ਹਾਂ ਨਾਲ ਭਰਿਆ ਮਹਾਰਾਜ, ਹਰ ਤਰ੍ਹਾਂ ਨਾਲ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਮਹਾਰਾਜ, ਹਰ ਤਰ੍ਹਾਂ ਦੇ ਨਾਲ ਤੂੰ ਮਤਲਬ ਕਿ ਪਰਿਵਾਰ ਵੱਲੋਂ, ਸਮਾਜ ਵੱਲੋਂ, ਮਤਲਬ ਫਾਈਨੈਂਸ਼ੀਅਲੀ ਔਰ ਸਪਿਰਚੁਅਲਿਟੀ ਵਾਲੇ ਪਾਸੇ ਵੀ ਥੋੜਾ ਬਹੁਤ ਤੂੰ ਜੋੜ ਦਿੱਤਾ ਮਹਾਰਾਜ। ਪਰ ਅਸੀਂ ਲਾਲਚੀ, ਅਸੀਂ ਹੋਰ ਉਹ ਮੰਗਦੇ ਹਾਂ, ਲੇਕਿਨ ਇਹਦੇ ਨਾਲ ਹੀ ਮੈਨੂੰ ਲੱਗਦਾ ਕਲਿਆਣ ਹੋ ਜਾਣਾ ਜਿੰਨੇ ਤੂੰ ਲਾਤਾ ਹੈ ਸਾਨੂੰ, ਲੇਕਿਨ ਅਸੀਂ ਹੋਰ ਮੰਗਦੇ ਹਾਂ ਕਿਉਂਕਿ ਇਹ ਤਾਂ ਲਾਲਚ ਹੈ ਨਾ ਵੀ ਸਾਨੂੰ ਲਾਲਚ ਹੈ। ਇਸ ਕਰਕੇ ਮਹਾਰਾਜ ਕਿਰਪਾ ਬਣਾਈ ਰੱਖੀ, ਮਨ ਸ਼ਾਂਤ ਹੈ, ਸੁੱਖ ਹੈ ਪਰਿਵਾਰ ਵੱਲੋਂ, ਹਰ ਤਰ੍ਹਾਂ ਦਾ, ਬੱਚੇ ਬੜੇ ਕਮਾਲ ਦੇ ਨੇ, ਐਸੇ ਬੱਚੇ ਹੋਰ ਇਸ ਜ਼ਮਾਨੇ ਦੇ ਕਾਲੀਯੁਗ ਦੇ ਵਿੱਚ, ਫਿਰ ਅਮਰੀਕਾ ਦੇ ਵਿੱਚ, ਜੈ ਜੈਕਾਰ, ਬੜੀ ਕਿਰਪਾ ਮਹਾਰਾਜ ਤੇਰੀ। ਤੋ ਇਹ ਫਿਰ ਆਪਾਂ ਇੱਕ ਲਾਈਨ ਪੜ੍ਹਦੇ ਹਾਂ, ਮੇਰੇ ਮੱਥੇ ਤੇ ਲਿਖੇ ਨਾਮ ਤੁਮਾ, ਮੇਰੇ ਮੱਥੇ ਤੇ ਲਿਖੇ
ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਜਿਹੜਾ ਵੇਖੇ ਸਮਝ ਜਾਏ ਤੇਰੀ ਵੇ, ਲੰਘ ਜਾਵੇ ਜ਼ਿੰਦਗੀ ਮੇਰੀ ਵੇ, ਮੇਰੇ ਮੱਥੇ ਤੇ ਲਿਖ ਦੇ ਨਾਮ ਆਪਣਾ, ਸ਼ਾਮਾ ਮੱਥੇ ਤੇ ਲਿਖ ਦੇ ਨਾਮ, ਬਾਬੂ ਮੱਥੇ ਤੇ ਲਿਖ ਦੇ ਨਾਮ ਆਪਣਾ, ਰਾਧੇ ਮੱਥੇ ਤੇ ਲਿਖ ਦੇ ਨਾਮ, ਸ਼ਾਮਾ ਮੱਥੇ ਤੇ ਲਿਖ ਦੇ ਨਾਮ ਆਪਣਾ, ਸ਼ਾਮਾ ਮੱਥੇ ਤੇ ਲਿਖ ਦੇ ਨਾਮ, ਸ਼ਾਮਾ ਤੂੰ ਨਾ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਇਹਦੇ ਝੂਠੇ ਲਾਰਿਆਂ ਵਿੱਚ ਰਹਿ ਗਈਆਂ, ਸ਼ਾਮਾ ਤੂੰ ਨਾ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਤੂੰ ਤਾਂ ਆਖਿਆ ਸੀ ਸ਼ਾਮਾ ਮੈਂ ਭੁੱਖਾ ਪਿਆਰ ਦਾ, ਜਾਣਾ ਜਦੋਂ ਕੋਈ ਮੈਨੂੰ ਵਾਜਾ ਮਾਰਦਾ, ਤੂੰ ਤਾਂ ਆਖਿਆ ਸੀ ਸ਼ਾਮਾ ਤੂੰ ਹੈ ਭੁੱਖਾ ਪਿਆਰ ਦਾ, ਵਜਾਉਣਾ ਜਦੋਂ ਕੋਈ ਤੈਨੂੰ ਵਾਜਾ ਮਾਰਦਾ, ਤੇਰੇ ਝੂਠੇ ਲਾਰਿਆਂ ਵਿੱਚ ਰਹਿ ਗਈਆਂ, ਸ਼ਾਮਾ ਤੂੰ ਨਾ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਕਿਤੇ ਕੱਲਾ ਬੈਠ ਬੰਸਰੀ ਵਜਾਉਂਦਾ ਹੋਵੇਗਾ, ਕਿਤੇ ਕੱਲਾ ਬੈਠ ਬੰਸਰੀ ਵਜਾਉਂਦਾ ਹੋਵੇਗਾ, ਕਿਤੇ ਗਵਾਲਾ ਨਾਲ ਗਊਆਂ ਤੂੰ ਚਰਾਉਂਦਾ ਹੋਵੇਗਾ, ਕਿਤੇ ਗਵਾਲਾ ਨਾਲ ਗਊਆਂ ਤੂੰ ਚਰਾਉਂਦਾ ਹੋਵੇਗਾ, ਕਿਤੇ ਰਾਧਾ ਨਾਲ ਰਾਸ ਤੂੰ ਰਚਾਉਂਦਾ ਹੋਵੇਗਾ, ਕਿਤੇ ਰਾਧਾ ਨਾਲ ਰਾਸ ਤੂੰ ਰਚਾਉਂਦਾ ਹੋਵੇਗਾ, ਤੇਰੇ ਝੂਠੇ ਲਾਰਿਆਂ ਵਿੱਚ ਰਹਿ ਗਈਆਂ, ਮੈਂ ਤਾਂ ਮੀਰਾ ਹੋ ਕੇ ਰਹਿ ਗਈਆਂ, ਸ਼ਾਮਾ ਤੂੰ ਨਾ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਸ਼ਾਮਾ ਤੂੰ ਨਾ ਆਇਓ ਵੇ ਸ਼ਾਮਾ ਪੈ ਗਈਆਂ, ਆਇਓ ਵੇ ਸ਼ਾਮਾ ਪੈ ਗਈਆਂ। ਔਰ ਵਾਂਗੇ ਬਿਹਾਰੀ ਲਾਲ ਕੀ ਜੈ, ਰਾਧਾ ਰਾਣੀ ਕੀ ਜੈ, ਸ਼ਰਧਾ ਰਾਮ ਕੀ ਜੈ, ਹਰ ਭਗਵਾਨ ਕੀ ਜੈ, ਮਾਰੇ ਮੇਰੇ ਮਾਤਾ ਪਿਤਾ ਮਹਾਨ ਕੀ ਜੈ, ਜੈ ਜੈ ਸ਼੍ਰੀ ਰਾਧੇ। ਔਰ ਬਹੁਤ ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ। ਹਾਂਜੀ, ਥੈਂਕ ਯੂ ਭਈਆ, ਥੈਂਕ ਯੂ। ਵਾਹ ਜੀ ਵਾਹ, ਬੜਾ ਹੀ ਸੁੰਦਰ ਯਾਦਾਂ ਸੀ ਇਸ ਭਜਨ ਦੇ ਨਾਲ, ਮੈਨੂੰ ਬੜੇ ਚਿਰਾਂ ਬਾਅਦ ਗਾਇਆ ਮਜ਼ਾ। ਹਾਂਜੀ, ਬਹੁਤ ਸੁੰਦਰ, ਗਲਾ ਪੂਰਾ ਸਾਹ ਨਹੀਂ ਦੇ ਰਿਹਾ, ਬਹੁਤ ਆਨੰਦ ਆਇਆ ਸੁਣਨ ਚ। ਹਾਂ ਹਾਂ, ਪੂਰਾ ਲਿਖਿਆ ਤੇ ਨਹੀਂ ਗਿਆ, ਲਿਖਿਆ ਨਹੀਂ ਗਿਆ ਪੂਰਾ, ਪਰ ਬਾਅਦ ਚ ਰਿਕਾਰਡਿੰਗ ਨੂੰ। ਇਹ ਭਜਨ ਦੇ ਬੜੇ ਹੈਗੇ ਨੇ ਅੰਤਰੇ, ਹੋਰ ਵੀ ਹੈ ਵੀ ਸੱਤ ਸਮੁੰਦਰੋਂ ਪਾਰ ਮੇਰਾ ਡੂੰਗਾ, ਸੱਤ ਸਮੁੰਦਰੋਂ ਡੂੰਗਾ ਮੇਰਾ ਪਿਆਰ, ਇਹ ਬੜਾ ਹੀ ਇੱਕ ਮੇਰੇ ਕੋਲ ਯਾਦ ਨਹੀਂ ਇੱਕ ਅੰਤਰਾ,
ਲੇਕਿਨ ਕਹਿੰਦੇ ਨੇ ਜਿਹਨੇ ਲਿਖੇ ਨੇ ਇਹਨੇ 108 ਅੰਦਰ ਹੈਗੇ ਨੇ, ਆਪਾਂ ਤਾਂ ਦੋ ਚਾਰ ਯਾਦ ਹੈ ਨਾ। ਸੋ ਇਹ ਬੜੀ ਬੜੀ ਦੁਨੀਆ, ਬੜੇ ਬੜੇ ਮੁਹੱਬਤ ਦੇ ਭਰੇ ਹੋਏ ਨੇ ਲੋਕ ਵੀ, ਭਰੇ ਹੋਏ ਨੇ। ਹਾਂਜੀ, ਤੋ ਮਹਾਰਾਜ ਸਾਨੂੰ ਵੀ ਭਰੇਗਾ ਇੱਕ ਦਿਨ। ਰੰਜਨਾ ਜੁੜੀ ਹੈ, ਵਾਹ ਰੰਜਨਾ ਜੀ, ਕਲਾਦਰੀ ਪ੍ਰਵੀਨ ਜੀ, ਰੰਜਨਾ ਜੀ ਦਰਸ਼ਨ ਦੇ ਦਿਆ ਕਰੋ ਜੋਗਿੰਦਰ ਸਿੰਘ ਜੀ, ਫਿਰ ਥੋੜਾ ਜਿਹਾ ਹੋਰ ਆਨੰਦ ਰਹਿੰਦਾ ਜੀ ਗਾਣਾ ਨੂੰ ਵੀ। ਹਾਂਜੀ, ਜੈ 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 ਬਾਪੂ ਜੀ। ਹਾਂਜੀ, ਥੋੜਾ ਛੱਡ ਦਿਓ ਚਲੋ। ਹਾਂਜੀ ਹਾਂਜੀ, ਗਾਓ ਜੀ ਗਾਓ। ਸਾਚੇ ਦਰਬਾਰ ਕੀ ਜੈ।